0 ਮੀਟਰ ਕਢਾਈ ਗੇੜਾ ਚੌਥਾ ਹੀ मारदे ने गेड़ी हुण टाइम आया मेरा गल वसदी ना तेरी अल्लड़ां दी डर रहिंदी वेट करदी आ यांकियां my candy painted cocker see a gangster. As far back as I can remember, I always wanted to be a gangster. 0 ਮੀਟਰ ਕਢਾਈ ਗੇੜਾ ਚੌਥਾ ਹੀ ਆਇਆ ਲੰਘਦੀ ਲੰਘਾਲਾ ਪਿੱਛੇ ਟੌਰ ਨਾ ਲਗਾਇਆ ਉਹ ਪੰਗੇ ਪੁੰਗੇ ਲੈਣ ਨੂੰ ਮੈਂ ਫਿਰਦਾ ਤੇ ਆ ਅਜੇ ਤੱਕ ਜੰਮਿਆ ਨੀ ਹੁਸਨ ਬਿਲੋ ਜੀ ਨੇ ਮਿੱਤਰਾਂ ਨੂੰ ਮੁੜ ਕੇ ਤੱਕਿਆ ਕਹਿੰਦਾ ਇਹਦਾ ਸਾਨੂੰ ਵੀ ਪਤਾ ਕਿ ਦੁਨੀਆ ਕਲਮੇ ਨੂੰ ਹੱਥ ਪਾਉਂਦੀ ਫਿਰਦੀ ਐ ਪਰ ਜਿੱਦਾਂ ਹੱਥ ਸਾਡੇ ਕਲਮੇ ਤੱਕ ਆਏ ਫਿਰ ਗੁੱਟ ਕੀ ਤੇ ਗਾਟਾ ਕੀ ਹੋ ਕਈ ਵਾਣਾ ਵੀਜ਼ ਚਾਹੁੰਦੇ ਮਿੱਠੀਏ ਕਿਲ ਮੇਰੀ ਵਾਹਿਬ ਕਰਨੀ